ਸੰਗਰੂਰ ਦੇ ਭਵਾਨੀਗੜ੍ਹ ਪਹੁੰਚੇ ਸਿੱਧੂ ਮੂਸੇਵਾਲਾ ਦਾ ਕਹਿਣਾ ਹੈ ਕਿ ਮੈਂ ਆਜ਼ਾਦ ਉਮੀਦਵਾਰ ਵਜੋਂ ਚੋਣ ਨਹੀਂ ਲੜਾਂਗਾ, ਪਾਰਟੀ ਤੋਂ ਹੀ ਟਿਕਟ ਮਿਲੇਗੀ, ਜੇਕਰ ਟਿਕਟ ਨਾ ਵੀ ਦਿੱਤੀ ਗਈ ਤਾਂ ਪਾਰਟੀ ਵੱਲੋਂ ਮਿਲੀ ਕੋਈ ਵੀ ਜ਼ਿੰਮੇਵਾਰੀ ਨਿਭਾਵਾਂਗਾ। ਮੂਸੇਵਾਲਾ ਨੇ ਆਗੂਆਂ ਵੱਲੋਂ ਕੀਤੇ ਜਾ ਰਹੇ ਵਿਰੋਧ ਤੇ ਵੀ ਆਪਣਾ ਪ੍ਰਤੀਕਰਮ ਦਿੱਤਾ। ਕੁਛ ਨਹੀਂ, ਯੂਥ ਨੇ ਬੁਲਾਇਆ ਸੀਗਾ, ਯੂਥ ਦਾ ਡਿੱਗ ਪਾਉਣਾ, ਐਨਐਸਯੂਆਈ ਦੇ ਮੁੰਡੇ ਨੇ ਸਾਰੇ, ਉਹ ਵਧੀਆ ਮਿੱਤਰ ਨੇ, ਯੰਗ ਦੋਸਤ ਨੇ ਮੇਰੇ, ਉਦਾਂ ਵੀ ਸੋ ਐਜ਼ ਅ ਯੂਥ ਦਾ ਇੱਕ ਅਸੀਂ ਪ੍ਰੋਗਰਾਮ ਰੱਖਿਆ ਸੀਗਾ, ਉਹ ਕਹਿੰਦੇ ਵੈਲਕਮ ਕਰਨਾ, ਤਾਂ ਮੈਂ ਕਿਹਾ ਜੀ ਆਇਆਂ ਨੂੰ ਕੋਈ ਇਸ਼ੂ। ਬਾਈ ਜੀ, ਸਿੰਗਰ ਸਿੰਗਿੰਗ ਤੋਂ ਰਾਜਨੀਤੀ ਦਾ ਸਫ਼ਰ ਕਿਵੇਂ ਰਹਿ ਰਿਹਾ, ਕੀ ਕਿਵੇਂ ਜਿਹਾ ਐਕਸਪੀਰੀਅੰਸ? ਇੱਕੋ ਜਿਹਾ ਹੀ ਹੈ ਬਾਈ, ਸਟਰਗਲ ਹੀ, ਹਰੇਕ ਫੀਲਡ ਮਿਹਨਤ ਮੰਗਦੀ ਹੈ, ਸੋ ਮਿਹਨਤ ਕਰ ਰਹੇ ਹਾਂ ਜੀ, ਅਤੇ ਵਧੀਆ ਪਰਮਾਤਮਾ ਵੱਲੋਂ ਲੋਕਾਂ ਦਾ ਬਹੁਤ ਵਧੀਆ ਰਿਸਪੋਂਸ ਆ ਰਿਹਾ। ਸੋ ਕੋਈ ਵੀ ਫੀਲਡ ਹੈ, ਕੋਈ ਵੀ ਖੇਤਰ ਹੈ, ਉਹ ਮਿਹਨਤ ਮੰਗਦੀ ਹੈ, ਮਿਹਨਤ ਕਰ ਰਹੇ। ਸਰ, ਤੁਹਾਡੇ ਇਲਾਕੇ 'ਚ ਤੁਹਾਡੀ ਪਾਰਟੀ ਵੱਲੋਂ ਤੁਹਾਡਾ ਵਿਰੋਧ ਹੋ ਰਿਹਾ, ਕੀ ਕਹਿਣਾ ਚਾਹੋਗੇ? ਵਿਰੋਧ ਯਾਰ, ਪਤਾ ਕੀ ਗੱਲ ਹੈ, ਕਿਸੇ ਵੀ ਖੇਤਰ, ਉਹ ਇਕੱਲਾ ਮੇਰਾ ਵਿਰੋਧ ਥੋੜ੍ਹੀ ਹੈ, ਮੇਰੀ ਥਾਂ 'ਤੇ ਕੋਈ ਹੋਰ ਹੁੰਦਾ ਉਹਦਾ ਹੀ ਵਿਰੋਧ ਹੋਣਾ ਸੀ। ਸੋ ਇਹ ਚੀਜ਼ਾਂ, ਇਹੀ ਚੀਜ਼ ਤਾਂ ਖਤਮ ਕਰਨ ਅਸੀਂ ਆਏ ਹਾਂ। ਸੋ ਕਈ ਵਾਰੀ ਮਨੋ ਵਖਰੇਵੇਂ ਹੁੰਦੇ ਨੇ, ਕੁਛ ਨਾ ਕੁਛ ਹੁੰਦਾ, ਅਤੇ ਜ਼ਰੂਰੀ ਨਹੀਂ ਹੁੰਦਾ ਵੀ ਸਾਰੀ ਦੁਨੀਆ ਤੁਹਾਡਾ ਸਾਥ ਹੀ ਦੇਵੇ, ਪਰ ਉਹ ਪਾਰਟੀ ਦਾ ਵਿਰੋਧ ਨਹੀਂ, ਨਾ ਲੋਕਾਂ ਦਾ ਵਿਰੋਧ ਆ। ਕੁਛ ਕੁ ਚੰਦ ਕੁ ਆਗੂ ਹੁੰਦੇ ਨੇ, ਥੋੜ੍ਹਾ ਬਹੁਤ ਉਹਨਾਂ ਨੂੰ ਸੋਚ ਪ੍ਰਤੀ ਵਖਰੇਵਾਂ ਹੁੰਦਾ, ਸੋ ਉਹਦੇ 'ਚ ਇਹ ਕੋਈ ਨਵੀਂ ਗੱਲ ਨਹੀਂ। ਇਹ ਮੇਰੀ ਤਾਂ, ਮੇਰੇ ਤੋਂ ਪਹਿਲਾਂ ਜਿਹੜੇ MLA ਸੀ ਉਹਨਾਂ ਦਾ ਵੀ ਵਿਰੋਧ ਸੀ, ਉਦੋਂ ਪਹਿਲਾਂ ਅਸੀਂ ਉਹਨਾਂ ਦਾ ਵੀ ਵਿਰੋਧ ਸੀ। ਸੋ ਰਵਾਇਤੀ ਚੱਲ ਰਿਹਾ, ਇਹ ਕੋਈ ਇਹ ਨਹੀਂ ਵੀ ਮੈਂ ਆਇਆ ਤਾਂ ਵਿਰੋਧ ਹੈ, ਮੇਰੇ ਲੋਕ ਤਾਂ ਮੇਰੇ ਨਾਲ ਨੇ, ਅੱਜ ਵੀ ਮੈਂ, ਅੱਜ ਵੀ ਪਿੰਡਾਂ 'ਚ ਜਾ ਰਿਹਾ, ਮੇਰੇ ਕਿਸ ਤਰ੍ਹਾਂ ਕੋਈ ਵਿਰੋਧ ਨਹੀਂ। ਸੋ ਇਹ ਤਾਂ ਰਵਾਇਤੀ ਚੀਜ਼ਾਂ ਨੇ। ਜੇ ਤੁਸੀਂ ਤਾਂ ਟਿਕਟ ਨਹੀਂ ਮਿਲਦੀ ਫਿਰ ਆਜ਼ਾਦ ਚੋਣ ਦੀ? ਨਹੀਂ, ਕੋਈ ਆਜ਼ਾਦ ਚੋਣ ਦੀ, ਤੁਸੀਂ ਜਿਹੜੀਆਂ ਗੱਲਾਂ ਆਪਣੇ ਵਾਲੇ ਸ਼ਬਦ ਮੇਰੇ ਮੂੰਹ 'ਚ ਨਾ ਪਾਓ, ਠੀਕ ਹੈ ਨਾ? ਪਹਿਲੀ ਗੱਲ ਤਾਂ ਟਿਕਟ ਮਿਲੂਗੀ, 100% ਮਿਲੂਗੀ। ਓਕੇ ਜੀ, ਅਤੇ ਕੋਈ ਗੱਲ ਨਹੀਂ, ਜੇ ਕੋਈ ਹੋਰ ਡਿਊਟੀ ਹੋਊ ਤਾਂ ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ। ਹੋਰ ਕੋਈ ਸਵਾਲ? ਕੋਈ ਲੋਕਾਂ ਨੂੰ ਸੰਦੇਸ਼? ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਇੱਕ ਜੁੱਟਤਾ ਅਤੇ ਭਾਈਚਾਰੇ ਦਾ ਹਾਮੀ ਬਣੋ, ਠੀਕ ਹੈ? ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਅਤੇ ਬੜੇ ਬੰਦੇ ਇੱਥੇ ਦਾਅਵੇਦਾਰ ਨੇ ਚੀਜ਼ਾਂ ਦੇ, ਪਰ ਹਮੇਸ਼ਾ ਪਰਖ ਕੇ ਸੋਚ ਸਮਝ ਕੇ ਕੀ ਤੁਹਾਡਾ ਚੰਗਾ, ਆਪਣੇ ਅਤੇ ਬਗਾਨਿਆਂ ਨੂੰ ਜ਼ਰੂਰ ਪਛਾਣਿਓ। ਬਾਈ ਜੀ, ਰਾਜਨੀਤੀ ਦੇ ਵਿੱਚ ਤੁਸੀਂ ਕੀ ਚੇਂਜ ਲਿਆਉਣਾ ਚਾਹੁੰਦੇ ਹੋ? ਮੈਂ ਸਭ ਤੋਂ ਲੈ ਕੇ ਚੱਲਿਓ, ਸਭ ਤੋਂ ਵੱਡਾ ਚੇਂਜ ਮੈਂ ਇਹ ਲਿਆਉਣਾ ਚਾਹੁੰਦਾ ਵੀ ਰਾਜਨੀਤੀ ਦਾ ਪਹਿਲੀ ਗੱਲ ਮੰਤਵ ਪਤਾ ਹੋਣਾ ਚਾਹੀਦਾ। ਰਾਜਨੀਤੀ ਲੋਕਾਂ ਦੇ ਸੁਧਾਰ ਖਾਤਰ ਬਣੀ ਹੈ, ਸਮਾਜ ਦੇ ਸੁਧਾਰ ਖਾਤਰ ਬਣੀ ਹੈ, ਅਤੇ ਰਾਜਨੀਤੀ ਨੂੰ ਅਸੀਂ ਸਵੈ ਦੁਸ਼ਮਣੀਆਂ ਦਾ ਨਿੱਜੀ ਦੁਸ਼ਮਣੀਆਂ ਦਾ ਖੇਤਰ ਬਣਾ ਲਿਆ। ਸੋ ਰਾਜਨੀਤੀ ਇਹ ਵੀ ਬਹੁਤ ਵਧੀਆ ਖੇਤਰ ਹੈ ਜੇ ਕਿਸੇ ਨੇ ਚੰਗੇ ਤਰੀਕੇ ਨਾਲ ਸਮਾਜ ਸੇਵਾ ਕਰਨੀ ਹੋਵੇ, ਪਰ ਅੱਜ ਦੀ ਸਾਡੀ ਤਰਾਸਦੀ ਹੈ ਵੀ ਇਹ ਖੇਤਰ ਨੂੰ ਖੁੰਦਕਾਂ ਦਾ ਖੇਤਰ ਬਣਾਇਆ ਜਾ ਰਿਹਾ। ਸੋ ਮੈਂ ਇਹੀ ਕਹਿੰਦਾ ਵੀ ਰਲ ਮਿਲ ਕੇ ਆਪਾਂ ਆਪਸੀ, ਪਹਿਲੀ ਗੱਲ ਆਪਸੀ ਇੱਕਜੁੱਟਤਾ ਬਣਾਈਏ, ਚਾਹੇ ਉਹ ਕੋਈ ਵੀ ਪਾਰਟੀ ਹੈ, ਆਪਾਂ ਕਰਨਾ ਤਾਂ ਆਖਿਰ ਨੂੰ ਲੋਕਾਂ ਦੀ ਬਿਹਤਰੀ ਵਾਸਤੇ ਹੀ ਹੈ ਕੰਮ। ਸੋ ਇਹ ਕਿਉਂ ਨਾ ਰਲ ਮਿਲ ਕੇ ਕੀਤਾ ਜਾਵੇ। ਦੱਸ ਦਈਏ ਕਿ ਗਾਇਕ ਤੋਂ ਸਿਆਸਤਦਾਨ ਬਣੇ ਸਿੱਧੂ ਮੂਸੇਵਾਲਾ ਨੇ ਸਰਗਰਮੀਆਂ ਵਧਾ ਦਿੱਤੀਆਂ ਨੇ। 2022 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿੱਧੂ ਮੂਸੇਵਾਲਾ ਨੇ ਲੋਕਾਂ 'ਚ ਵਿਚਰਨਾ ਸ਼ੁਰੂ ਕਰ ਦਿੱਤਾ। ਦੇਖਣਾ ਹੋਵੇਗਾ ਕਿ ਪਾਰਟੀ ਹਾਈ ਕਮਾਂਡ ਵੱਲੋਂ ਸਿੱਧੂ ਮੂਸੇਵਾਲਾ ਨੂੰ ਟਿਕਟ ਮਿਲਦੀ ਹੈ ਜਾਂ ਨਹੀਂ। ਭਵਾਨੀਗੜ੍ਹ ਤੋਂ ਇਕਬਾਲ ਸਿੰਘ ਦੀ ਰਿਪੋਰਟ, D5 ਚੈਨਲ ਪੰਜਾਬੀ। D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।